चक चिहन अर वर्ण जात अर पात निहन जेह रूप रंग अर रेख पेख को कह न सकत के चल मूर्त अनुपम प्रकाश अमित कोट इंद्र इंद्रान शाहे साहान गिणिज त्रिपवन मीप सुर नर सुर नेत नेत वन तीर्ण कहत तै सर्वनाम कथ कवन कर्म नाम वर्णत समत अस कृपान खंड खड़ग तबक तवर आरती सैफ सरोही सहती यह हमारे पीर तीर तुही सची तुही तवर तरवार नौम तिहारो जुज पे सिंध पव पार काल तुही काली तुही तेगी आरती तुही निशानी जीत की आज तुही जगबीर खड़ग केत में शरण तिहारी आप हाथ दलिहु उवारी सर्व ठौर मोहसहाई दुष्ट दोख ते लिहु बचाई नमस्कार श्री खड़ग को करो सुहित चितलाय पूर्ण करो ग्रंथ हे तुम करो सहाय मुकुचरा शास्त्र खट पिंग गिरन चढ़ जाय अंध लख बदरो सुने जब काल कृपा कराय कहा बुद्ध प्रव तुच्छ हमारी वर्ण सके महिमा जो तिहारी हम न सकत कर सिवत तुम्हारी औपले हो तुम कथा सुधारी हम न सकत कर सिवत तुम्हारी आप ले हो तुम कथा सुधारी वाहे गुरु साहिब जियो सवैया तोर दए तार जो तेही तब गोपन बूढ़न मंत्र विचारो गोकल कौ तजिए चलिए ब्रिज हुए ईहा भाव ते भावन पारो बात सुनी जसदा आनंद है ब्योत पलो मन मद विचारो और पली एह ते ना कछु जेहते सो बचे सो त श्याम हमारो
स्वैया तोर दय तार ज्योति ही। वाहिगुरु जी का खालसा, वाहिगुरु जी की फतेह। परम सत्कार योग गुरु खालसा साध संगत जी, गुरु कलगीधर पातशाह जी ने जिवें विष्णु का इक्कीवां अवतार द्वापर युग दे विच कृष्ण नाम दा होया, वो अपनी बाणी द्वारा काव्य दे निजमां विच सोहणे ढंग नाल सोहणी लोक भाषा विच ही बयान कीता है, वो आप प्रसंग लड़ीवार रूप पढ़ रहे हाँ। जिवें बालक लीला कीती वो प्रसंग चले हुए, खेड़ा कर रहे हुए, मुखन मुखन भी चोरी करके खा जा रहे है, बांदरां नूं खवा रहे है, नाल दे साथी ग्वालियां नूं खवा रहे है। इसे तरह सोटियां जिहियां तोड़ के भी जिवें आ बच्चे अगत करिए गता गाजा खेडदे हुंदे है, वो जो सोटियां जी लगाइया थे वो शिकायत हो गई है कि मां ने फड़ के सोटियां इन्होंने दो तन धरतियां, ये नाराजी चे आ गए हैं, बाहर निकल गए, बाहर फौजी बना के फिर आ गए, आदिया सारी जिन्हें दही वाले भांडे पूजे मट मुट गए, वो पंत तोड़ दिते है, सब कुछ खिलार दिता है। माता ने पकड़ वास्ते पिछा जा किया, पहला तो डाई नहीं दे रहे, फिर ही पकड़ा लिया है, इन्हों मैं बन लव, रस्सिया जीया पूरिया नहीं होंदिया हैं, फिर जरा जी किया फिर अपने आप न बनवा भी लिया है। वो खड़ जा घर विच पिया सी, उहदे नाल बन दिता है, उन्हों बल नाल कड़ीस दिया कड़ीसदिया जिते दो दरख्तां दा जोड़ा सी, वो कुआं दरख्तां दा जोड़ा सी, पिछले जन्म विच कबीर दे पुत्र सन, ना सी इन्हां दे नलकूबर ते मणगरी, कैलाश पर्वत उपर वो गंगा दे किनारे शराब शूब पी के शरारतां कर रहे सी। वो गुस्से विच आके उन्हें कहा सी, जाओ मातो विच दरख्त बनो, जड़ हो जाओ, हिलण जोगे ना रहो, तुसीं ऐसा पवित्र किनारा है, इत्थे आके तुसीं शरीफ ले के बेअदबी कर रहे हैं। फिर आधार संबंधी पुछया सी, कहा सी भगवान द्वापर विच कृष्ण रूप विच होणगे, वो तुहाडा उधार करनगे। वो इस तरह जो वचन किया सी उस अनुसार फिर उन्होंने उखड़ जाबे चढ़ा के अपना शरीर का बल ला के इसे भन तोड़ दिता है। वो जो नलकूबर से मन गरीब है, उन्होंने रूह ही दोहां की उहदे विचों निकली है, बेनती करके स्वर्ग लोक नूं चली गई है। इस तरह उन्हों का उधार भी कर दिता, तो अपना बल भी दिखा दिता। मां तो बिर जिन्हें गोकुलवासी लोग है, ये सारा प्रसंग आप कल दे दीवान भी सुनिया सी। अज में एक बच्चा जा बन के आया दें और मार मुकाया सी, एक बुका कसर बैंक बगला जा बन के आया सी, उहदी वी झुंझड़ी फड़ के उहनूं शरीर नूं विछालों चीर के सिर दित्ता सी, मार मुकाया सी,
ਜਿਵੇਂ ਦੋ ਦੈਂਤਾਂ ਦਾ ਖਾਤਮਾ ਕੀਤਾ, ਨਾਲ ਹੀ ਜਿਵੇਂ ਕੋਕਲਪੁਰੀ ਵਿੱਚ ਵੀ ਇੱਥੇ ਉਪਦਰਵ ਹੁੰਦੇ ਆ, ਕੋਈ ਨਾ ਕੋਈ ਆ ਕੇ ਇਹ ਮਾਰਨ ਦੀ ਕੋਸ਼ਿਸ਼ ਕਰਦਾ ਹੈ ਵੀ ਕਿਉਂ ਨਾ ਹੋਵੇ ਕੋਕਲਪੁਰੀ ਛੱਡ ਕੇ ਅਤੇ ਬਿਰਜ ਭੂਮੀ ਵਿੱਚ ਚਲੇ ਜਾਈਏ, ਬਿੰਦਰਾਬਨ ਚਲੇ ਜਾਈਏ। ਉਹ ਜਿਵੇਂ ਬਿਰਜ ਭੂਮੀ ਵੀ ਚੱਲ ਕੇ ਆਏ ਕੋਕਲਪੁਰੀ ਛੱਡ ਕੇ, ਉਹ ਵੀ ਪ੍ਰਸੰਗ ਇਹ ਦੋਵੇਂ ਦੈਂਤਾਂ ਦੇ ਨਾਸ਼ ਕਰਨ ਦਾ ਪ੍ਰਸੰਗ ਵੀ ਆ ਰਿਹਾ। ਉਹ ਆਪਾਂ ਮਨ ਲਾ ਕੇ ਸੁਣੀਏ ਜੀ। ਤੋਰ ਦਏ ਤਾਰ ਜੋ ਤੇਹੀ। ਮਹਾਰਾਜ ਕਹਿੰਦੇ ਆ ਖਾਲਸਾ ਜੀ, ਜਦੋਂ ਉਹ ਕ੍ਰਿਸ਼ਨ ਨੇ ਬਾਲਕ ਰੂਪ ਦੇ ਵਿੱਚ ਜਿਹੜੇ ਉਹ ਦੋ ਦਰਖਤ ਸੀ ਨਾ ਕਊਏ ਦੇ, ਉਹਦੇ ਵਿੱਚ ਉੱਖੜ ਜਿਹਾ ਅੜਾ ਕੇ ਅਤੇ ਆਪਣਾ ਬਲ ਲਾ ਕੇ ਸਰੀਰ ਦਾ ਉਹਨਾਂ ਨੂੰ ਤੋੜ ਦਿੱਤਾ ਸੀ, ਤੇ ਨਾਲ ਹੀ ਉਹਨਾਂ ਦੋਹਾਂ ਦਾ ਉਧਾਰ ਵੀ ਕਰ ਦਿੱਤਾ ਸੀ। ਤਬ ਗੋਪਨ ਬੂਡਨ ਮੰਤਰ ਵਿਚਾਰੋ। ਚਲੋ ਜਿਹੜੇ ਗਵਾਲੇ ਬਜ਼ੁਰਗ ਹੈ ਨਾ, ਬੁੱਢੇ ਬੁੱਢੇ ਗੋਪ ਗਵਾਲੇ ਹੈ, ਉਹਨਾਂ ਨੇ ਆਪੋ ਵਿੱਚ ਇਸ ਤਰ੍ਹਾਂ ਦੀ ਸਲਾਹ ਵਿਚਾਰੀ, ਇਸ ਤਰ੍ਹਾਂ ਦਾ ਮਸ਼ਵਰਾ ਕੀਤਾ ਹੈ। ਗੋਕਲ ਕੋ ਤਜੀਏ ਚੱਲੀਏ ਬ੍ਰਿਜ ਹੋਏ। ਵੀ ਆਪਾਂ ਨੂੰ ਅੱਜ ਗੋਕਲਪੁਰੀਆਂ ਨੂੰ ਛੱਡ ਦੇਣਾ ਚਾਹੀਦਾ ਹੈ, ਚੱਲੀਏ ਬ੍ਰਿਜ, ਜਿਹੜੀ ਬ੍ਰਿਜ ਭੂਮੀ ਹੈ ਉੱਤੇ ਚਲੇ ਜਾਣਾ ਚਾਹੀਦਾ ਹੈ। ਈਹਾ ਭਾਵ ਹੈ, ਈਹਾ ਭਾਵ ਤੇ ਭਾਵਨ ਭਾਰੋ ਇੱਥੇ ਇੱਥੇ ਹੋਇਆ ਹੋ ਰਿਹਾ ਹੈ। ਭਾਵਨ ਭਾਵ ਤੇ ਭਾਰੋ, ਭਾਰੀ ਤੋਂ ਭਾਰੀ ਜਿਹੜਾ ਨਹੀਂ ਹੋਣ ਵਾਲਾ ਹੋਵੇ ਉਹ ਭਾਵਨ ਹੋਣ ਦਾ ਹੁੰਦਾ, ਅਭਾਵ ਨਹੀਂ ਹੋਣ ਅਭਾਵ ਨਹੀਂ ਹੋਣ ਦਾ ਹੁੰਦਾ, ਜਿਹੜਾ ਨਹੀਂ ਹੋਣ ਵਾਲਾ ਉਹ ਕੀ ਹੈ ਵੀ ਉਹ ਹੁੰਦਾ ਹੈ, ਜਿਹੜਾ ਉਪਦਰਵ ਨਹੀਂ ਹੁੰਦਾ ਉਹ ਇੱਥੇ ਹੁੰਦਾ ਹੈ। ਇਸ ਕਰਕੇ ਭਾਵਨ ਭਾਵਨ ਉਦਾਰਥ ਹੈ, ਉਪਦਰਵ ਅਨਰਸ ਹੈ। ਮੇਰੇ ਬੜਾ ਭਾਰੀ ਉਪਦਰਵ ਤੋਂ ਉਪਦਰਵ ਵੱਡਾ ਅਨਰਸ ਤੋਂ ਅਨਰਸ ਵੱਡਾ ਹੁੰਦਾ ਹੈ। ਕੋਈ ਨਾ ਕੋਈ ਉਪਦਰਵ ਟੈਂਟਾ ਝਗੜਾ ਇੱਥੇ ਖੜ੍ਹਾ ਹੀ ਰਹਿੰਦਾ ਹੈ। ਕਿਉਂ ਨਾ ਹੋਵੇ ਆਪਾਂ ਗੋਪਾਲਪੁਰੀ ਨੂੰ ਛੱਡ ਦਈਏ ਤੇ ਬਿਰਜ ਵਿੱਚ ਚਲੇ ਜਾਈਏ। ਬਾਤ ਸੁਣੀ ਜਸਦਾ ਆਨੰਦ ਹੈ। ਬਜ਼ੁਰਗਾਂ ਨੇ ਜਿਹੜੀ ਆਪੋ ਵਿੱਚ ਸਲਾਹ ਕੀਤੀ ਸੀ ਉਹ ਸਾਰੀ ਗੱਲਬਾਤ ਕ੍ਰਿਸ਼ਨ ਜੀ ਦੇ ਪਿਤਾ ਆਨੰਦ ਲਾਲ ਤੇ ਉਹਦੀ ਮਾਤਾ ਜਸੋਦਾ ਨੇ ਵੀ ਸੁਣ ਲਈ ਹੈ। ਬਿਉਤ ਭਲੋ ਮਨ ਮੱਧ ਵਿਚਾਰੋ। ਆਪਣੇ ਮਨ ਵਿੱਚ ਵਿਚਾਰਿਆ ਵੀ ਇਹ ਜਿਹੜੀ ਬਿਉਂਤ ਹੈ, ਇਹ ਤਜਵੀਜ਼ ਹੈ, ਜਿਹੜਾ ਢੰਗ ਤਰੀਕਾ ਬਜ਼ੁਰਗਾਂ ਨੇ ਸੋਚਿਆ ਬੜਾ ਚੰਗਾ ਹੈ। ਵੈਸੇ ਨੱਥਰ ਪੱਧਰ ਟੈਂਟੇ ਝਗੜੇ ਹੁੰਦੇ ਰਹਿੰਦੇ ਹੈ, ਇਹ ਗੋਕਲਪੁਰੀ ਕਿਉਂ ਨਾ ਛੱਡ ਦਿੱਤੀ ਜਾਵੇ, ਬਿਰਜ ਭੂਮੀ ਵਿੱਚ ਕਿਉਂ ਨਾ ਜਾਇਆ ਜਾਵੇ। ਔਰ ਭਲੀ ਇਹ ਤੇ ਨਾ ਕਛੂ। ਦੋਵੇਂ ਜੀ ਵਿਚਾਰ ਲੱਗੇ ਆ ਵੀ ਸਾਡੇ ਪੁੱਤਰ ਵਾਸਤੇ ਤੇ ਸਾਡੇ ਵਾਸਤੇ ਇਹਦੇ ਨਾਲ ਤਾਂ ਹੋਰ ਕੋਈ ਚੰਗੀ ਗੱਲ ਹੀ ਹੋ ਸਕਦੀ ਹੈ। ਜਿਹ ਤੇ ਸੋ ਬਚੇ ਸੁੱਤ ਸਿਆਮ ਹਮਾਰ। ਗੋਕਲਪੁਰੀ ਨੂੰ ਜਦੋਂ ਅਸੀਂ ਇਹ ਬਜ਼ੁਰਗਾਂ ਨੇ ਨਾਲ ਹੀ ਛੱਡ ਕੇ ਚਲੇ ਜਾਵਾਂਗੇ, ਕਹਿੰਦੇ ਸਾਡਾ ਪੁੱਤਰ ਵੀ ਬਚ ਜਾਓ, ਅਸੀਂ ਵੀ ਬਚ ਜਾਵਾਂਗੇ। ਘਾਸ ਭਲੋ ਦਰੁਮ ਸ਼ਾਹ ਭਲੀ। ਬਾਕੀ ਉੱਥੇ ਬਿਰਜ ਭੂਮੀ ਵਿੱਚ ਘਾਹ ਵੀ ਬੜਾ ਚੰਗਾ ਹੈ, ਦਰਖਤਾਂ ਦੀ ਛਾਂ ਵੀ ਸੰਘਣੀ ਬੜੀ ਚੰਗੀ ਹੈ। ਜਮਨਾ ਢਿੱਗ ਹੈ ਨਗ ਹੈ ਤੱਟ ਜਾ ਕੇ। ਨੇੜੇ ਉਹਦੇ ਜਮਨਾ ਹੈ ਤੇ ਨਾਲ ਹੀ ਕਿਨਾਰੇ ਤੇ ਉਸਦੇ ਨਾਕੀਏ ਪਹਾੜ ਵੀ ਹਨ, ਉੱਚੇ ਉੱਚੇ ਉੱਚਿਆਂ ਪਹਾੜਾਂ ਤੇ ਦਰਖਤ ਹਨ, ਘਾਹ ਵੀ ਬੇਅੰਤ ਹੈ। ਕੋਟ ਝਰੈ ਝਰਨਾ ਤੇਹ ਤੇ। ਉਹਨਾਂ ਪਹਾੜਾਂ ਤੋਂ ਕਰੋੜਾਂ ਝਰਨੇ ਝਰੇ ਚਸ਼ਮੇ ਵਗ ਰਹੇ ਹਨ। ਜਗ ਮੈਂ ਸਮ ਤੁਲ ਨਹੀਂ ਕੱਚ ਤਾ ਕੇ। ਉਹ ਜਿਹੜੀ ਬਿਰਜ ਭੂਮੀ ਹੈ ਜੇ ਦੇਖੀਏ ਤੇ ਉਹਦੇ ਤੁਲ ਤਾਂ ਹੋਰ ਕੋਈ ਜਗ੍ਹਾ ਹੀ ਨਹੀਂ ਹੈ,
ਉਹ ਬ੍ਰਿਜ ਭੂਮੀ ਬਹੁਤ ਮਹਾਨ ਹੈ, ਹਰ ਤਰ੍ਹਾਂ ਦੀ ਸਹੂਲਤ ਹੈ ਉੱਥੇ। ਬੋਲਤ ਹੈ ਪਿਕ ਕੋਕਲ ਮੋਰ, ਕਿਉਂਕਿ ਜੰਗਲ ਹੋਣ ਕਰਕੇ, ਦਰਖਤ ਪਹਾੜਾਂ ਤੇ ਹੋਣ ਕਰਕੇ ਉੱਥੇ ਕੋਲਾਂ ਬੋਲਦੀਆਂ ਹਨ, ਕੋਕਲ ਹਰੀਅਲ ਪੰਛੀ ਬੋਲਦੇ, ਜਾਂ ਕੋਇਲਾਂ ਤੇ ਕੋਇਲੇ ਬੋਲ ਰਹੇ ਆ, ਨਰਮਦੀ ਦੋਵੇਂ ਬੋਲ ਰਹੇ, ਵਿੱਚੇ ਮੋਰ ਪਹਿਲਾਂ ਪਾਉਂਦੇ ਮੋਰ ਵੀ ਬੋਲਦੇ ਹਨ। ਕਿਦੋਂ ਘਨ ਮੈਂ ਚਹੂਰਨ ਵਾਕੇ, ਅਸਵਾ ਕਹਿੰਦੇ ਜਿਵੇਂ ਚਾਰ ਸਵੇਰੇ ਕੀ ਉਸਦੇ ਬੱਦਲ ਉਹ ਗਰਜਦਾ ਹੋਵੇ, ਉਹ ਚਾਰ ਸਵੇਰੇ ਬੱਦਲ ਵਾਂਗੂ ਉਸ ਪਹਾੜ ਤੇ ਕੋਲਾ ਕੋਇਲੇ ਹਰੀਅਲ ਬੋਲਦੇ ਮੋਰ ਬੋਲਦੇ ਹਨ। ਬੇਗ ਚਲੋ ਤੁਮ ਗੋਕਲ ਕੋ ਤਜ, ਇਸ ਕਰਕੇ ਛੇਤੀ ਦੇ ਕੇ ਛੱਡ ਕੇ ਵੀ ਗੋਕੁਲਪੁਰੀ ਨੂੰ ਆਪਾਂ ਚੱਲੋ, ਇਹ ਗੋਕੁਲਪੁਰੀ ਨੂੰ ਛੱਡ ਕੇ ਉੱਥੇ ਚੱਲੋ। ਪੁੰਨ ਹਜ਼ਾਰ ਅਵੈ ਤੁਮ ਗਾ ਕੇ, ਕਿਉਂਕਿ ਪੁੰਨ ਹਜ਼ਾਰ ਅਵੈ ਤੁਮ ਗਾ ਕੇ, ਗਾਨ ਉਹ ਗ੍ਰਾਮ ਦਾ ਪਿੰਡ ਦਾ ਹੁੰਦਾ, ਵੀ ਸਾਡੇ ਪਿੰਡ ਦੇ ਬਹੁਤ ਕੋਈ ਹਜ਼ਾਰਾਂ ਪੁੰਨ ਜਿਹੜੇ ਕੀਤੇ ਉਹ ਪੈਦਾ ਹੋ ਗਏ ਆ, ਫਲ ਦੇਣ ਵਾਸਤੇ ਵੀ ਮੁੱਖ ਹੋ ਗਏ ਹੈ, ਕਿਉਂ ਨਾ ਆਪਾਂ ਵੀ ਗੋਕਲਪੁਰੀ ਨੂੰ ਛੱਡ ਕੇ ਬ੍ਰਿਜ ਭੂਮੀ ਵੀ ਚਲੇ ਜਾਈਏ। ਦੋਹਰਾ ਆਨੰਦ ਸਭੈ ਗੋਪਨ ਸਨੈ, ਆਪਣੀ ਪਤਨੀ ਨਾਲ ਵਿਚਾਰ ਕੇ ਨੰਦ ਜੀ ਨੇ ਬਾਕੀ ਜਿਹੜੇ ਕੋਈ ਗੋਪਨ ਕੀਏ ਗੁਆਲੇ ਸਨ ਉਹਦੇ ਸਨੈ ਕੀਏ ਸਮੇਰ ਨਾਲ ਬਾਤ ਕਹੀ ਇਹ ਠੌਰ, ਹਾਂ ਇਸ ਤਰ੍ਹਾਂ ਦੀ ਗੱਲ ਕਹੀ ਹੈ ਵੀ ਇਹ ਜਿਹੜੀ ਜਗ੍ਹਾ ਹੈ ਗੋਕਲਪੁਰੀ ਹੈ, ਤਜ ਗੋਕਲ ਬ੍ਰਿਜ ਕੋ ਚੱਲੇ, ਹਾਂ ਗੋਕਲਪੁਰੀ ਦੀ ਜਗ੍ਹਾ ਨੂੰ ਛੱਡ ਕੇ ਆਪਾਂ ਵੀ ਸਾਰੇ ਬ੍ਰਿਜ ਭੂਮੀ ਵੀ ਚਲੇ ਜਾਈਏ। ਇਹਦੇ ਭਲੀ ਨਾ ਔਰ, ਸਾਡੇ ਲਈ ਇਹਦੇ ਨਾਲੋਂ ਹੋਰ ਕੀ ਚੰਗੀ ਗੱਲ ਨਹੀਂ ਹੋਵੇਗੀ। ਲੱਟ ਪੱਟ ਬੰਨਦੇ ਉੱਠ ਚੱਲੇ, ਹਾਂ ਲੱਟ ਪਟੇ ਜੇ ਕਹਿੰਦੇ ਇਸ ਤਰ੍ਹਾਂ ਬੰਨ ਕੇ ਕੱਪੜੇ ਕਵਰ ਕਸੇ ਕਰਕੇ ਉੱਠ ਕੇ ਚੱਲ ਪਏ ਹਨ ਉੱਧਰ ਨੂੰ, ਭਾਵ ਇੰਨੀ ਤੇਜ਼ੀ ਕੀਤੀ ਹੈ, ਨਹੀਂ ਤਾਂ ਆਮ ਮਨੁੱਖ ਜਦੋਂ ਕਿਤੇ ਘਰੋਂ ਚੱਲਦੇ ਨਾ ਪੋਚਮੀ ਜੀ ਪੱਗ ਬੰਨਦਾ ਹੁੰਦਾ, ਬੜਾ ਬੰਡਾ ਠੰਡਦਾ, ਕਹਿੰਦੇ ਉਹ ਲਟਪਟੇ ਜੇ ਵਿੰਗੇ ਢੇਡੇ ਜੇ ਉਹ ਸਿਰ 'ਤੇ ਪੇਜੇ ਮਾਰਨੇ ਆ ਪੱਗਾਂ ਦੇ, ਉੱਠ ਕੇ ਚੱਲ ਪਏ ਹਨ। ਆਏ ਜਬ ਬ੍ਰਿਜ ਹੀਰ, ਜਦੋਂ ਹੀਰ ਕੀ ਹੈ ਗਵਾਲੇ ਚਲਦੇ ਹੋਏ ਬ੍ਰਿਜ ਭੂਮੀ ਵਿੱਚ ਹੀ ਆ ਗਏ ਹਨ। ਦੇਖੋ ਆਪਣੇ ਨੈਣ ਭਰ, ਸਾਰਿਆਂ ਨੇ ਆਪਣੇ ਨੇਤਰਾਂ ਨੂੰ ਚੰਗੀ ਤਰ੍ਹਾਂ ਭਰ ਕੇ ਭਾਵ ਨੀਚ ਲਾ ਕੇ ਦੇਖਿਆ ਉਹ ਜਗ੍ਹਾ ਨੂੰ। ਬਹਿਤੋ ਜਮਨਾ ਨੀਰ, ਦੇਖੋ ਕਿਹੋ ਜਿਹਾ ਜਮਨਾ ਵਿੱਚ ਸ਼ੁੱਧ ਪਾਣੀ ਨਿਰਮਲ ਪਾਣੀ ਵਗ ਰਿਹਾ ਹੈ। ਸਵੈਯਾ ਆਏ ਸਪਾਇਕ ਨੰਦ ਹੈ ਕੋ ਸਭ, ਹਾਂ ਜਦੋਂ ਗਵਾਲੇ ਜੀ ਉੱਥੇ ਚਲੇ ਗਏ ਹੈ ਬਜ਼ੁਰਗਾਂ ਦੇ ਨਾਲ, ਇੱਧਰ ਆਏ ਸਪਾਇਕ ਨੰਦ ਕੋ, ਨੰਦ ਲਾਲ ਦੀ ਕ੍ਰਿਸ਼ਨ ਦੇ ਪਿਓ ਦੀ ਆਗਿਆ ਪਾ ਕੇ, ਸਭ ਗੋਪਨ ਜਾਏ ਭਲੇ ਰੱਥ ਸਾਜੇ, ਜਿਹੜੇ ਕੋਈ ਇਹਨਾਂ ਦੇ ਅਧੀਨ ਗਵਾਲੇ ਸਨ ਉਹ ਵੀ ਗਏ, ਉਹਨਾਂ ਨੇ ਆਪੋ ਆਪਣੇ ਰਸਾਂ ਨੂੰ ਚੰਗੀ ਤਰ੍ਹਾਂ ਸਜਾਇਆ ਵਜਾਇਆ ਸ਼ਿੰਗਾਰਿਆ ਹੈ। ਬੈਠ ਸਭੈ ਤਿੰਨ ਪੈ ਤਿਰਿਆ ਸੰਗ, ਉਹਨਾਂ ਰਸਾਂ ਵਿੱਚ ਸਾਰੇ ਬੈਠ ਕੇ ਨਾਲੇ ਆਪਣੇ ਪਤਨੀਆਂ ਨੂੰ ਇਸਤਰੀਆਂ ਨੂੰ ਲੈ ਕੇ, ਗਾਵਤ ਜਾਤ ਬਜਾਵਤ ਬਾਜੇ, ਗਾਉਂਦੇ ਜਾਂਦੇ ਹੈ ਨਾਲ ਬਾਜੇ ਵਜਾਉਂਦੇ ਜਾ ਰਹੇ ਹੈ। ਹੇਮੁਖ ਦਾਨ ਕਰੈ ਜੋ ਦੋ, ਦੋਵੇਂ ਜੀ ਜਸੋਦਾ ਵੀ ਨੰਦ ਲਾਲ ਵੀ ਸੋਨੇ ਦਾ ਦਾਨ ਵੀ ਕਰਦੇ ਜਾ ਰਹੇ ਹਨ। ਹਰ ਗੋਦ ਲਏ ਜਸੋਦਾ ਇਮ ਰਾਜੇ, ਇਸ ਤਰ੍ਹਾਂ ਕ੍ਰਿਸ਼ਨ ਨੂੰ ਜਸੋਦਾ ਨੇ ਗੋਦੀ ਵਿੱਚ ਲਿਆ ਹੋਇਆ ਹੈ, ਇਸ ਤਰ੍ਹਾਂ ਬਰਾਜ ਦੀ ਇਸ ਤਰ੍ਹਾਂ ਸੋਰ ਦੀ ਹੈ। ਕੈਦੋ ਸੈਲ ਸੁਤਾ ਗਿਰ ਭੀਤਰ, ਅਸਵਾ ਕਹਿੰਦੇ ਸੈਲ ਸੁਤਾ ਜਿਹੜੀ ਉਹ ਪਾਰਵਤੀ ਦਾ ਨਾਂ ਭਾਰਦੀ ਮਾਲੇ ਭਾਰਦੀ ਪੁੱਤਰੀ ਕੌਣ ਪਾਰਵਤੀ, ਅਸਵਾ ਜਿਹੜੀ ਪਾਰਵਤੀ ਹੈ ਉਹ ਗਿਰ ਭੀਤਰ
हिमालय पहाड़ उच्चे दे विच ऊच मनो मन नील बिराजे इसक मानो कहते नीलिया बनिया जिम्मे हनी बराज दिया सोवरिया है कृष्ण जी सोवरे है जरा रस जहा चिट्टे रंग का है ना छतरी जी उछार जहा हिमाला पहाड़ है वह इतने बर्फ ज्यादा पैंती हर पर चिट्टी हिंदी है और अस जरा उपर छार जहा लिया छतरी चीली चिट्टी है मानो हिमाला पहाड़ है जड़ी माता जसोदा है वह सैलसता पार्वती वाग है जड़िया नीलिया मणिया दे वाग भगवान कृष्ण जी का नीला जहा रंग है इस तरह वो भगवान दे रहे मानो पार्वती जो महला पहाड़ है उदे वेच नीलिया मणिया दिया सजाइया बराज रही है। गोप गए तज गोकल को आनंद ले नाल दे नंद नाल जिन्ने गोले हन गोकलपुरी नूं छड़ के चले गए हन। ब्रिज अपने अपने डेरन आए हाँ जिहड़ा ब्रिज है ना उत्थे आपो अपने कंधे डेरियां विच घरा घरा विच आ पहुंचे डार दई लसिया अर अच्छत सारिया ने आउंदिया सार अपने घरां दे विच वो पानी जा पा के लस्सी जी दुध पीजे वो कहते इधर उधर सिरक दिती है और चौल जे खड़ा दते सो सगन मनाया है। बाहर भीतर धूप जगाए वो घरां दे बाहर भी धूफां जिया जगाइया घर दे अंदर भी धूखां जगाइया हन। ता छबको जस ऊच महा कहते वो सुंदरता का महान उच्चा जस है उच्चा बढ़िया मां है। कब न मुख ते इम भाख सुनाए कवि ने अपने मुख तो यों कह के सुनाना कीता जा सुनाना कर रहा है। राज विभीषण दैक दा लंक को मानो राम जी ने लंका दा जरा राज भाग है विभीषण दे के राम जी धाम पवित्र कराए राम जी ने अयोध्या विच आप अपने घर नु पवित्र कीता हुंदा है इस तरह ही मानो गोकुलपुरी नु छड़ के गोकुलपुरी लंका है ब्रज भूमि हैगी है अयोध्यापुरी भाग जिमें राम जी अयोध्यापुरी आया इस तरह कृष्ण जी गोकुलपुरी छड़ के ब्रज भूमि विच ही आ गए हैं। कवियो बाच दोहरा गोप सबै ब्रिजपुर बिखै गुरु कलगीधर पातशाह वल्लों बचन दोहरे विच महाराज कहिंदे जिन्ने सारे गुआले हन ते ब्रिजपुरी विच बैठे हरख बढ़ा सारे मन विच खुशियां बढ़ा के बैठे अब मैं लीला कृष्ण की गुरु गोबिंद सिंह साहिब जी कहिंदे है खालसा जी हम जिवें ब्रिज भूमि विच आके कृष्ण जी ने तरह तरह की लीला कीती कौतक कीते और जिहड़ी लीला क्रीड़ा है कौतक कहाना मुख ते कहों सुनाए वो अपने मुख तो सानू सुना के कहना सवैया सा के सुनाना सवैया सात बतीत पए जब साल जदों इत्थे आया नू आप जी नू कहिंदे सतक साल बतीत हो गए सतक साला दी उम्र दे हो गए कृष्ण जी लगे तब कान चराव गौआ कृष्ण भगवान जी सत साला दी उम्र विच हो के गौआ चराउण लग पए हन। पात पजावत ओ मुरली मिल हां बच्चिया नाल मिल के पत्रे जे मिलै लै के ना ओदियां पीपियां जीआं तूतियां जीआं बना लैंदे है वो पीपियां जीआं बना बना के बजाउंदे ने हुक्का मार के ते मुरली जिहड़ी कोई बांसुरी है वो बजाउंदे है भगवान
गावत गीत सबै लर कौआ। और जिन्ने बच्चे है आप विच मिलजुल के सोने गीत गाउंदे है न। गोपन लै गृह आवत तावत, इस तरह गोपिया नू ग्वालिया नू अपने घरां विच लैके दौड़े आउंदे हन भगवान जी। ताटत है सबको मन पौआ, मन नू चंगा लंघदा उस तरह ग्वालिया नू कुछ कुछ शरारत करदे नू ताड़दे फाड़दे वी व्यक्त करदा होए। दूध प्यावत है जसदा, ए जर माता जसोदा जी अपने पुत्र कृष्ण जी नू दूध पिया रही है। रिज का हर खेल कर जो नचौआ, इधर खुश हो के कृष्ण जी खेल कर दे नच दे टप दे होए। सवैया रूख गए गिर के धस के, इथे ब्रज भूमि विच ही खेल कर दिया देखो बशाशर नाम दा दैत आया, बच्छा जा बन के आया सी, कंस ने भेजिया सी तू जाके मार कृष्ण नू। जदों कहिंदे ओ बशाशर दैत आया, ओ दैत चलाए दियो हर जीओ, अरे हरि कृष्ण ने ओ बशाशर दैत नू दत्तां तो फड़ के तानू चला दिता, तानू सिट दिता। जदों हेठां डिगया उहदे नाल ही रूख गए गिर के तस के संग, नए दरख्त ध्रुव जी ओह डिग के तस के धक्के नाल सारे नास हो गए हन, सारे चूरा चूरा हो गए। जदों दैत नू फड़ के टंगा तो तानू चलाया, ਉਹਦਾ ਧੱਕਾ ਜਿਹਾ ਅੱਗੇ ਵੱਜਿਆ ਹੈ, ਉਹਦੇ ਨਾਲ ਦਰਖਤ ਕਹਿੰਦੇ ਕਿੰਨੇ ਹੀ ਡਿੱਕੇ ਨਾਸ ਹੋ ਗਏ, ਚੂਰਾ ਚੂਰਾ ਹੋ ਗਏ ਹਨ। ਫੂਲ ਗਿਰੇ ਨਭ ਮੰਡਲ ਤੇ, ਬੱਛਾ ਜਿਹਾ ਬਣ ਕੇ ਜਿਹੜਾ ਦੈਂਤ ਆਇਆ ਸੀ, ਜਦੋਂ ਨੂੰ ਚਲਾ ਕੇ ਟੰਗਾਂ ਤੋਂ ਹੇਠਾਂ ਸੁੱਗਿਆ ਮਰ ਗਿਆ ਹੈ। ਫਿਰ ਦੇਵਤਿਆਂ ਵੱਲੋਂ ਆਕਾਸ਼ ਅਸਥਾਨ ਤੋਂ ਫੁੱਲ ਡਿੱਗੇ ਹਨ, ਬਾਰਿਸ਼ ਹੋਈ ਹੈ। ਉਪਮਾ ਤੇ ਕੀ ਕਬ ਨੈ ਸੋ ਕਰੀ ਜੋ, ਉਸ ਹਰੀ ਉਪਮਾ ਇਹ ਕਵੀ ਨੇ ਇਸ ਤਰ੍ਹਾਂ ਕੀਤੀ ਹੈ। ਧਨ ਹੀ ਧਨ ਭਇਓ ਤਿਹੂ ਲੋਕਨ, ਜੈਨ ਦੇ ਮਾਰਨ ਕਰਕੇ ਤਿੰਨਾਂ ਲੋਕਾਂ ਵਿੱਚ ਧਨ ਹੈ ਭਗਵਾਨ ਕ੍ਰਿਸ਼ਨ, ਧਨ ਹੈ ਹਰੀ। ਉਹ ਕਹਿੰਦੇ ਧਨ ਧਨੀ ਹੋ ਰਿਹਾ ਤਿੰਨਾ ਲੋਕਾਂ ਵੇਲ। ਭੂਮੁਕ ਭਾਰ ਅਬੈ ਘੱਟ ਕੀ ਜੋ, ਕਹਿੰਦੇ ਹੈ ਬਾਲਕ ਰੂਪ ਭਗਵਾਨ ਜਿਹੜਾ ਤੁਸੀਂ ਆ ਦੈਂਤ ਨੂੰ ਮਾਰ ਦਿੱਤਾ ਹੈ, ਇਹ ਤਾਂ ਹੁਣ ਧਰਤੀ ਤੇ ਤੁਸੀਂ ਜਿਹੜਾ ਬੜਾ ਇਹ ਬੋਝ ਸੀ ਇਹਨੂੰ ਘੱਟ ਕਰ ਦਿੱਤਾ ਹੈ, ਇਹਨੂੰ ਮਾਰ ਮਾਰ ਕੇ ਧਰਤੀ ਦਾ ਬੋਝ ਲਾ ਦਿੱਤਾ ਹੈ। ਸ਼ਿਆਮ ਕਥਾ ਸੋ ਕਹੀ ਇਸ ਕੀ, ਮਹਾਰਾਜ ਕਹਿੰਦੇ ਇਸ ਤਰ੍ਹਾਂ ਇਹ ਸ਼ਾਮ ਜੀ ਦੀ ਜਿਹੜੀ ਕਹੀ ਇਸ ਤਰ੍ਹਾਂ ਅਸੀਂ ਇਹ ਕਥਾ ਕਹਿ ਦਿੱਤੀ ਹੈ। ਚਿੱਤ ਦੈ ਕਬ ਪੈ ਇਹ ਕੋ ਜੋ ਸੁਨੀ ਜੋ, ਚਿੱਤ ਦੇ ਕੇ ਕਵੀ ਦੇ ਪਾਸੋਂ ਪੈ ਬੋੜੋ ਇਹ ਜੀ ਹੋਰ ਕਥਾ, ਬਾਕੀ ਉਹ ਵੀ ਸੁਣ ਲਈਏ। ਕੌਤਕ ਦੇਖ ਸਭੈ ਬ੍ਰਿਜ ਬਾਲਕ, ਬਿਰਜ ਦੇ ਬੱਚੇ ਹੈ ਜਦੋਂ ਚਲਾ ਕੇ ਸਿੱਟਿਆ ਨਾ ਟੰਗਾਂ ਤੋਂ ਫੜ ਕੇ ਦੈਂਤ ਨੂੰ, ਉਹ ਕੌਤਕ ਜਾ ਦੇ ਕੇ ਬੱਚੇ ਬਾਲਕੇ, ਡੇਰਨ ਡੇਰਨ ਜਾਇ ਕਹੀ, ਭੱਜ ਕੇ ਆਪੋ ਘਰਾਂ ਘਰਾਂ ਵਿੱਚ ਆਪਣੇ ਮਾਵਾਂ ਪਿਓਾਂ ਨੂੰ ਗੱਲ ਰਾਤ ਕਹੀ ਹੈ ਵੀ ਇੱਕ ਬੱਛਾ ਜਾ ਦੈਂਤ ਬਣ ਕੇ ਆਇਆ ਸੀ, ਕ੍ਰਿਸ਼ਨ ਜੀ ਨੇ ਸਾਡੇ ਦੇਖਦਿਆਂ ਦੇਖਦਿਆਂ ਨੂੰ ਟੰਗਾਂ ਤੋਂ ਲੱਤਾਂ ਤੋਂ ਫੜ ਕੇ ਤੁਹਾਨੂੰ ਸਿੱਟ ਦਿੱਤਾ, ਡਿੱਗਦਿਆਂ ਸਾਰੀ ਦਰਖਤ ਚੂਰਾ ਚੂਰਾ ਹੋ ਕੇ ਨਾਸ ਹੋ ਗਏ। ਉਹ ਘਰਾਂ ਘਰਾਂ ਵਿੱਚ ਜਾ ਕੇ ਉਹ ਬੱਚਿਆਂ ਨੇ ਗੱਲ ਜੀ ਮਾਂ ਪਿਓਾਂ ਨੂੰ ਸੁਣਾਉਣਾ ਕੀਤੀ ਹੈ। ਦਾਨੋ ਕੀ ਬਾਤ ਸੁਣੀ ਜਸਦਾ ਘਰ, ਹਾਂ ਦਾਨੋ ਕੀ ਬਾਤ ਸੁਣੀ ਜਸਦਾ, ਕਹਿੰਦੇ ਜਦੋਂ ਜਸੋਦਾ ਮਾਤਾ ਨੇ ਉਹ ਦੈਨ ਦੇ ਮਾਰਨ ਦੀ ਗੱਲ ਜੀ ਸੁਣੀ ਹੈ। ਘਰ ਆਨੰਦ ਕੇ ਮੱਧ ਬਾਤ ਡਹੀ ਹੈ, ਕਹਿੰਦੇ ਉਹ ਜਿਹੜੀ ਆਨੰਦ ਦੀ ਜਲ ਗੱਲਬਾਤ ਸੀ ਉਹ ਕਹਿ ਨਹੀਂ ਸਕੀ ਹੈ, ਕਹਿੰਦੇ ਗਲਦੇ ਵਿੱਚ ਹੀ ਉਹ ਜਿਹੜੀ ਗੱਲਬਾਤ ਡਹੀ ਕੀ ਰੁਕੀ ਹੈ,
ਵੀ ਮੇਰੇ ਪੁੱਤਰ ਨੇ ਏਡਾ ਵੱਡਾ ਦੈਤ ਮਾਰਿਆ। ਉਹ ਖੁਸ਼ੀ ਵਿੱਚ ਜਿਹੜੀ ਗੱਲ ਕਹਿਣੀ ਸੀ ਉਹ ਗੱਲ ਦੇ ਵਿੱਚ ਰੁਕੀ ਹੈ, ਯਾਨੀ ਉਹ ਗੱਲ ਕਹਿ ਨਹੀਂ ਸਕੇ, ਇੰਨੀ ਖੁਸ਼ੀ ਆਈ ਹੈ ਮਾਂ ਨੂੰ। ਤਾ ਛੱਬ ਕੀ ਅਤ ਹੀ ਉਪਮਾ, ਉਸ ਸੁੰਦਰਤਾ ਦੀ ਐਸੀ ਕਹਿੰਦੇ ਉਪਮਾ ਹੈ। ਕਬ ਨੇ ਮੁਖ ਤੇ ਸਰਤਾ ਜੋ ਕਹੀ ਹੈ, ਨੇ ਮੁਖ ਤੋਂ ਜਿਵੇਂ ਕਹਿੰਦੇ ਨਦੀ ਚੱਲਦੀ ਹੁੰਦੀ ਨਾ ਪਾਣੀ ਦੀ, ਉਪਮਾ ਉਹਦੀ ਕਹੀ ਹੈ। ਫੈਲ ਭਰਿਓ ਸੋ ਦਸੋ ਦਿਸ਼ ਕੋ, ਉਹ ਜਿਹੜਾ ਦੈਂਤ ਗਿਆ ਸੀ ਨਦੀ ਦੇ ਪਾਣੀ ਵਾਂਗੂ ਹਰ ਪਾਸੇ ਕਹਿੰਦੇ ਫੈਲ ਗਿਆ, ਖਿਲਰ ਗਿਆ। ਗਣਤੀ ਮਨ ਕੀ ਤੇ ਮੱਧ ਬਹੀ ਹੈ, ਜਿਹੜੀ ਗਿਣਤੀ ਸੀ ਮਨ ਵਿੱਚ ਸਾਰੀ ਰੁੜ ਗਈ। ਅਬ ਬਕੀ ਅਥ ਬਕੀ ਦੈਤ ਕੋ ਵੱਧ ਕਥਨ ਸਵਈਆ, ਬਕੀ ਨਾਮ ਦਾ ਜਿਹੜਾ ਦੈਨ ਸੀ ਜਿਵੇਂ ਉਹਨੂੰ ਵੱਧ ਕੇ ਮਾਰਨਾ ਕੀਤਾ, ਉਹਨੂੰ ਲਾਸ ਕੀਤਾ, ਬਕਾਸਰ ਦੈਤ ਨੂੰ ਮਾਰਿਆ, ਉਹ ਪ੍ਰਸੰਗ ਕਥਨ ਕਰਦੇ ਹਾਂ। ਦੈਤ ਹਨਿਓ ਸੁਣ ਕੇ ਨ੍ਰਿਪ ਸਰੋਨਨ, ਜਦੋਂ ਕੰਸ ਨੇ ਸੁਣਿਆ ਹੈ ਕੰਨਾਂ ਵਿੱਚ ਵੀ ਜਿਹੜਾ ਉਹ ਦੈਤ ਮੈਂ ਗਿਆ ਭੇਜਿਆ ਸੀ ਬਕਾਸਰ, ਉਹ ਬੱਚਾ ਜਿਹਾ ਫੜ ਕੇ ਮਾਰਨ ਲਈ, ਉਹਨੂੰ ਤਾਂ ਕ੍ਰਿਸ਼ਨ ਜੀ ਨੇ ਮਾਰ ਦਿੱਤਾ ਹੈ, ਨਾਸ਼ ਕਰ ਦਿੱਤਾ ਹੈ। ਬਾਤ ਕਹੀ ਬਕ ਕੋ ਸੁਣ ਲਈ ਹੈ, ਉਹ ਸੁਣ ਕੇ ਉਸੇ ਵੇਲੇ ਜਿਹੜਾ ਬਕਾਸਰ ਦੈਨ ਸੀ ਉਹਨੂੰ ਗੱਲ ਕਹੀ ਹੈ, ਕਹਿੰਦੇ ਵੀ ਧਿਆਨ ਦੇ ਕੇ ਸੁਣ ਲੈ। ਹੋਏ ਤਿਆਰ ਅਬ ਤੁਮ ਤੋ, ਉਹ ਬਕਾਸਰ ਦੈਤ ਹੁਣ ਤੁਸੀਂ ਕਹਿੰਦੇ ਤਿਆਰ ਹੋ ਜਾ ਜਾਣ ਵਾਸਤੇ। ਤਜ ਕੈ ਮਥੁਰਾ ਬ੍ਰਿਜ ਮੰਡਲ ਜਈਐ, ਮਥੁਰਾ ਸ਼ਹਿਰ ਨੂੰ ਛੱਡ ਕੇ ਜਿੱਥੇ ਬ੍ਰਿਜ ਭੂਮੀ ਹੈ, ਬ੍ਰਿਜ ਦਾ ਸਥਾਨ, ਉੱਥੇ ਚਲਾ ਜਾਈਏ। ਕੈ ਤਸਲੀਮ ਚੱਲਿਓ ਤਿਹ ਕੋ, ਉਸੇ ਵੇਲੇ ਕ੍ਰਿਸ਼ਨ ਆਪਣੇ ਰਾਜੇ ਨੂੰ ਨਮਸਕਾਰ ਕਰਕੇ ਚੱਲ ਪਿਆ ਬਕਾਸਰ ਦੈਂਤ। ਜਬ ਡਾਰਤ ਹੋ ਮੁਸਲੀ ਧਰ ਪਈ ਹੈ, ਕਹਿ ਤਸਲੀਮ ਚੱਲਿਓ ਤੇ ਕੋ ਜਬ, ਜਦੋਂ ਕਹਿੰਦੇ ਈਸਰਾ ਜਾਵਾ ਜਾਵੇ, ਜਦੋਂ ਈਸਰਾ ਕਹਿੰਦੇ ਨਮਸਕਾਰ ਕਰਕੇ ਚੱਲਿਆ ਨਾ ਕੰਸ ਨੂੰ, ਤੇ ਕਿਹਾ ਡਾਰਤ ਹੋ ਮੁਸਲੀ ਧਰ ਪਈ ਆ, ਇਹ ਕੰਸ ਜੀ ਮੈਂ ਚਾਹੁੰਦਿਆਂ ਸਾਰੀ ਜਿਹੜਾ ਮੁਸਲੀ ਧਰ ਦਾ ਭਰਾ ਹੈ, ਬਲਰਾਮ ਦਾ ਬਲਭੱਦਰ ਦਾ ਭਰਾ ਕ੍ਰਿਸ਼ਨ ਹੈ, ਉਹਨੂੰ ਮਾਰ ਕੇ ਸਿੱਟ ਦਿੰਦਾ ਹਾਂ। ਹਾਂਜੀ ਜਬ ਹੈ ਜਬ ਡਾਰ ਹਾਂ, ਚਬ ਕੇ ਸਿੱਟ ਦਿੰਦਾ ਵੀ ਠੀਕ ਹੈ, ਚੱਬ ਠੀਕ ਹੈ। ਕਹਿ ਤਸਲੀਮ ਚੱਲਿਓ ਤੇ ਕੋ ਚੱਬ ਡਾਰਤ ਹੋ ਮੁਸਲੀ ਧਰ ਪਈਆ, ਸ਼ਾਇਦ ਉਹ ਦੂਜੇ ਤੇ ਕੀਤਾ ਹੋਇਆ ਹੈ। ਕਹਿੰਦੇ ਜਿਹੜਾ ਮੁਸਲੀ ਧਰ ਬਲਭੱਦਰ ਦਾ ਪਈਆ ਕੀ ਇਹ ਭਰਾ ਕ੍ਰਿਸ਼ਨ ਹੈ, ਮੈਂ ਕਹਿੰਦੇ ਉਹਨੂੰ ਹੁਣੇ ਚੱਬ ਕੇ ਸੁੱਟ ਦਿੰਦਾ। ਕੰਸ ਕਹੀ ਹੱਸ ਕੇ ਉਹ ਕੋ, ਉਸੇ ਵੇਲੇ ਆ ਕ੍ਰਿਸ਼ਨ ਕੰਸ ਨੇ ਹੱਸ ਕੇ ਗਲਵਾਲ ਜੀ ਕਹੀ ਇਸ ਬਕਾਸਰ ਨੂੰ, ਸੁਣ ਰੇ ਉਹ ਕੋ ਛਲ ਸੋਹਨ ਦਈਐ, ਸੁਣ ਬਕਾਸਰ ਦੈਤ ਉਹਨੂੰ ਛਲ ਦੇ ਨਾ ਤੂੰ ਮਾਰ ਦੇਣਾ, ਕਿਤੇ ਤੈਨੂੰ ਨਾ ਉਹ ਛਲ ਜਾ ਕਰਕੇ ਮਾਰ ਦੇ, ਸਗੋਂ ਸੁਣ ਲਾ ਕੋਈ ਛਲ ਫਰੇਬ ਕਰਕੇ ਉਹਨੂੰ ਤੂੰ ਮਾਰ ਦੇਣਾ ਹੈ। ਸਵਈਆ ਪ੍ਰਾਤ ਭਏ ਬਛਰੇ ਸੰਗ ਲੈ, ਇਧਰੋਂ ਤਾਇਓ ਕੰਸ ਦਾ ਭੇਜਿਆ ਬਕਾਸਰ ਦੈਨ ਚੱਲ ਪਿਆ ਬਿਰਜ ਭੂਮੀ ਵੱਲੋਂ, ਇਧਰ ਜਦੋਂ ਪ੍ਰਾਤ ਪਏ ਸਵੇਰਾ ਹੋਇਆ, ਕ੍ਰਿਸ਼ਨ ਭਗਵਾਨ ਨੇ ਬੱਚੇ ਦੇ ਨਾਲ ਆਪਣੇ ਲੈ ਲਏ ਹਨ। ਬੀਚ ਗਏ ਬਨ ਕੇ ਗਿਰ ਧਾਰੀ, ਹਾਂ ਜਿਹੜੇ ਗਿਵਰਧਨ ਪਹਾੜ ਨੂੰ ਧਾਰਨ ਵਾਲੇ ਚੀਚੀ ਉੱਪਰ ਚੁੱਕਣ ਵਾਲੇ ਹੈ, ਕ੍ਰਿਸ਼ਨ ਦਾ ਨਾਂ ਹੀ ਹੈ ਗਿਰਧਾਰੀ, ਪਹਾੜ ਨੂੰ ਚੀਚੀ ਉੱਪਰ ਚੁੱਕ ਲਿਆ ਕਿ ਅੱਗੇ ਪ੍ਰਸੰਗ ਆਊਗਾ। ਉਹ ਕਹਿੰਦੇ ਜੰਗਲ ਵਿੱਚ ਚਲੇ ਗਏ, ਵ੍ਰਿੰਦਾਵਨ ਵਿੱਚ ਚਲੇ ਗਏ ਹਨ, ਫਿਰ ਗਏ ਜਮਨਾ ਤੱਟ ਪੈ, ਇਹ ਉਹ ਵ੍ਰਿੰਦਾਵਨ ਤੋਂ ਮੁੜ ਕੇ ਜਿੱਥੇ ਜਮਨਾ ਦਾ ਕਿਨਾਰਾ ਉੱਥੇ ਚਲੇ ਗਏ।
ਪਛਰੇ ਜਲ ਸ਼ੁੱਧ ਅਚੈ ਨਹਿ ਖਾਰੀ। ਕਿਉਂਕਿ ਜਿਹੜੇ ਬੱਚੇ ਹਨ ਉਹ ਸ਼ੁੱਧ ਜਲ ਪੀਂਦੇ ਹਨ, ਉਹ ਖਾਰਾ ਜਾਂ ਕੌੜਾ ਜਾਂ ਨਹੀਂ ਪੀਂਦੇ ਸਨ। ਆਏ ਗਯੋ ਉਤ ਦੈਤ ਬਕਾਸੁਰ। ਉਹ ਜਦੋਂ ਜਿਹੜਾ ਬਕਾਸੁਰ ਦੈਤ ਕੰਸ ਦਾ ਭੇਜਿਆ ਹੋਇਆ ਸੀ ਉਹ ਪਹੁੰਚਿਆ ਹੈ। ਦੇਖਣ ਮਾਹ ਭਯਾਨਕ ਭਾਰੀ। ਦੇਖਣ ਵਿੱਚ ਬੜਾ ਭਯਾਨਕ ਭਾਰੀ ਹੈ। ਲੀਲ ਲਏ ਸਭ ਹੋਇ ਬਗਲਾ। ਦੈਂਤ ਨੇ ਕਹਿੰਦੇ ਬਗਲਾ ਜਿਹਾ ਬਣ ਕੇ ਨਾ ਸਾਰਿਆਂ ਨੂੰ ਆਪਣੇ ਅੰਦਰ ਨਿਗਲਿਆ ਅੰਦਰ ਹੀ ਲਗਾ ਲਿਆ। ਫਿਰ ਸ਼ੋਰ ਗਏ ਹਰ ਜੋਰ ਗੁਜ਼ਾਰੀ। ਹਰੀ ਨੇ ਕਹਿੰਦੇ ਆਪਣਾ ਜੋਰ ਗੁਜ਼ਾਰੇ, ਆਪਣਾ ਪੂਰਾ ਬਲ ਲਾਇਆ ਹੈ। ਕਹਿੰਦੇ ਉਹ ਛੱਡ ਗਿਆ ਹੈ, ਬਾਹਰ ਕੱਢ ਦਿੱਤਾ ਹੈ। ਤੋਹਰਾ ਅਗਨ ਰੂਪ ਤਬ ਕ੍ਰਿਸ਼ਨ ਧਰ। ਕ੍ਰਿਸ਼ਨ ਜੀ ਨੇ ਅਗਨੀ ਦਾ ਰੂਪ ਤਦੋਂ ਧਾਰਨ ਕਰ ਲਿਆ ਹੈ। ਕੰਠ ਦਇਓ ਤੇਹ ਜਾਲ। ਜਿਹੜਾ ਬਗਲਾ ਜਿਹਾ ਬਣ ਕੇ ਜਿਹਨੇ ਸਾਰੇ ਅੰਦਰ ਨਿਗਲ ਲਏ ਸੀ, ਅੰਦਰ ਹਿਲਣਾ ਲਏ ਸੀ, ਉਹਦਾ ਗਲਾ ਜਿਹਾ ਸਾੜ ਦਿੱਤਾ ਅੱਗ ਬਣ ਕੇ। ਕਹਿ ਸੋ ਮੁਕਤ ਠਾਨਤ ਪਇਓ। ਇੱਕ ਵਾਰੀ ਤਾਂ ਉਹਨੇ ਫੜਿਆ ਸੀ ਪਕੜ ਕੇ, ਫਿਰ ਕਹਿੰਦੇ ਮੁਕਤ ਕਰ ਦਿੱਤਾ, ਛੁਟਕਾਰਾ ਕਰ ਦਿੱਤਾ ਸੀ, ਅੰਦਰੋਂ ਜਾਣੀ ਬਾਹਰ ਕੱਢ ਦਿੱਤਾ ਸੀ। ਉਗਲ ਡਰਿਓ ਤਤਕਾਲ। ਹਾਂ ਉਗਲ ਡਰਿਓ ਤਤਕਾਲ ਬੜੀ ਛੇਤੀ ਕਹਿੰਦੇ ਉਗਲ ਦਿੱਤਾ, ਬਾਹਰ ਕੱਢ ਦਿੱਤਾ ਸੀ ਸਾਰਿਆਂ ਨੂੰ। ਸਵੈਯਾ ਚੋਚ ਕਰੀ ਉਨ ਜੋ ਇਹ ਪੈ। ਚੋਟ ਕਰੀ ਉਨ ਜੋ ਇਹ ਪੈ। ਜਦੋਂ ਇਸ ਬਕਾਸ਼ਰ ਦੈਂਤ ਨੇ ਕ੍ਰਿਸ਼ਨ ਦੇ ਉੱਪਰ ਚੋਟ ਜੀ ਮਾਰਨਾ ਕੀਤੀ ਹੈ, ਸੱਟ ਮਾਰਨਾ ਕੀਤੀ ਹੈ, ਇਨ ਤੋਂ ਬਲ ਕੈ ਉਹ ਚੋਚ ਗਹੀ ਹੈ। ਇਹਨੇ ਕ੍ਰਿਸ਼ਨ ਜੀ ਨੇ ਬਲ ਜਾ ਕਰਕੇ ਉਹ ਬਕਾਸੁਰ ਦੈਨ ਦੀ ਚੁੰਝੀ ਫੜ ਲਈ ਹੈ। ਚੀਰ ਦਈ ਬਲ ਕੈ ਤਨ ਕੋ। ਚੁੰਝ ਦੇ ਸਮੇਤ ਹੀ ਬਲ ਜਾ ਕਰਕੇ ਸਰੀਰ ਨੂੰ ਵੀ ਚੀਰ ਦਿੱਤਾ ਵਿਚਕਾਰ ਤੋਂ। ਸਰਤਾ ਇੱਕ ਸਰੋਨਤ ਸਾਥ ਬਹੀ ਹੈ। ਕਹਿੰਦੇ ਇੱਕ ਸਾਲ ਲਹੂ ਦੀ ਜਿਹੜੀ ਨਦੀ ਹੈ ਉਹ ਨਦੀ ਨਾਲ ਹੀ ਲੜੀ ਲਹੂ ਦੀ ਚੱਲ ਪਈ ਹੈ। ਔਰ ਕਹਾ ਉਪਮਾ ਤੇਹ ਕੀ। ਕਹਿੰਦੇ ਹੋਰ ਉਹਦੀ ਉਪਮਾ ਅਸੀਂ ਕਹਿੰਦੇ ਹਾਂ। ਸੋ ਕਹੀ ਜੋ ਕਛੂ ਮਨ ਮਦ ਲਹੀ। ਉਹੀ ਉਪਮਾ ਅਸੀਂ ਕਹੀ ਹੈ ਜੋ ਆਪਣੇ ਮਨ ਦੇ ਵਿੱਚ ਲਹੀ ਕੀ ਹੈ, ਜਾਣੀ ਚੰਗੀ ਸਮਝੀ ਹੈ। ਜੋਤ ਰਲੀ ਤੇਹ ਮੈਂ ਇਮ ਜੋ। ਜਦੋਂ ਬਕਾਸੁਰ ਦੈਂਤ ਦੇ ਸਰੀਰ ਨੂੰ ਵਿਚਕਾਰੋਂ ਚੀਰ ਫਾੜ ਦਿੱਤਾ, ਮਾਰ ਮੁਕਾਇਆ ਹੈ, ਉਹਦੀ ਜਿਹੜੀ ਜੋਤ ਹੈ ਇਸ ਤਰ੍ਹਾਂ ਕਹਿੰਦੇ ਚੰਗੀ ਤਰ੍ਹਾਂ ਲੜ ਗਈ, ਇੱਕ ਮਿਕ ਹੋ ਗਈ ਹੈ। ਦਿਨ ਮੈਂ ਦੁੱਤ ਦੀਪ ਸਮਾ ਰਹੀ ਹੈ। ਜਿਵੇਂ ਦਿਨ ਦੇ ਵਿੱਚ ਦੀਵੇ ਦੀ ਜਿਹੜੀ ਰੋਸ਼ਨੀ ਸਮਾ ਰਹਿੰਦੀ ਹੈ, ਦੀਵਾ ਦੀ ਰੋਸ਼ਨੀ ਦਿਨ ਚੜ੍ਹੇ ਨਹੀਂ ਦਿਸਦੀ ਹੁੰਦੀ, ਉਹ ਦਿਨ ਵਿੱਚ ਹੀ ਚਾਨਣ ਵਿੱਚ ਹੀ ਸਮਾ ਜਾਂਦੀ ਹੈ। ਕਹਿੰਦੇ ਉਹ ਦੈਨ ਦੀ ਜਿਹੜੀ ਜੋਤ ਹੈ ਦੀਵੇ ਦੀ ਰੋਸ਼ਨੀ ਵਾਂਗ ਹੈ, ਕ੍ਰਿਸ਼ਨ ਭਗਵਾਨ ਦਿਨ ਦੇ ਚਾਨਣ ਵਾਂਗ ਹੈ, ਉਹ ਦਿਨ ਦੇ ਚਾਨਣ ਵਾਂਗ ਉਹਦੀ ਜਿਹੜੀ ਜੋਤ ਰੋਸ਼ਨੀ ਹੈ ਦੀਵੇ ਦੀ ਵਾਂਗ ਸੰਭਾਲੀ ਜੋਤ ਸੰਭਾ ਰਹੀ ਹੈ। ਕਵਿਤ ਜਬੈ ਦੈਤ ਆਇਓ ਮਹਾਮੁਖ ਚਵਰ ਆਇਓ ਜਬ। ਜਦੋਂ ਬਕਾਸੁਰ ਰਹਿਣ ਦਾ ਆਇਆ ਸੀ ਮੂੰਹ ਬੜਾ ਉਸਨੇ ਚੌੜਾ ਜਿਹਾ ਕੀਤਾ, ਡਿਆ ਹੋਇਆ ਸੀ। ਜਾਨ ਹਰ ਪਾਇਓ ਮਨ ਕੀ। ਜਬ ਜਾਨ ਹਰ ਪਾਇਓ ਮਨ ਕੀਨੋ ਵਾਕੇ ਨਾਸ ਕੋ। ਜਦੋਂ ਹਰੀ ਨੇ ਜਾਣ ਪਾਇਆ ਹੈ ਵੀ ਆ ਗਿਆ ਹੈ ਚੌੜਾ ਜਿਹਾ ਮੂੰਹ ਕਰਕੇ, ਮਨ ਕੀਨੋ ਵਾਕੇ ਨਾਸ ਕੋ, ਮਨ ਦੇ ਵਿੱਚ ਤੇ ਨਾਸ ਕਰਨ ਦਾ ਫੁਰਨਾ ਸੰਕਲਪ ਜਿਹਾ ਕੀਤਾ। ਸਿੱਧ ਸੁਰ ਜਾਪਤ ਨੇ ਉਖਾੜ ਡਾਰੀ ਚੋਚ ਵਾਕੀ। ਹਾਂ ਸਿੰਧ ਸੁਤਾ ਪਤ ਨੇ ਉਖਾੜ ਡਾਰੀ ਚੋਚ ਵਾਕੀ, ਇਸ ਤਰ੍ਹਾਂ ਪਾਠ ਹੈ। ਸਿੰਧ ਸੁਤਾ ਉਹ ਸਮੁੰਦਰ ਦੀ ਲੜਕੀ ਕੌਣ? ਲਕਸ਼ਮੀ ਹੈ। ਲਕਸ਼ਮੀ ਦਾ ਪਤ ਪਤੀ ਕੌਣ ਹੈ? ਵਿਸ਼ਨੂੰ ਹੈ। ਇਸ ਕਰਕੇ ਸਿੰਧ ਸੁਤਾ ਪਤ ਦਾ ਅਰਥ ਵਿਸ਼ਨੂੰ ਹੈ। ਸਮੁੰਦਰ ਦੀ ਜਿਹੜੀ ਲੜਕੀ ਲਕਸ਼ਮੀ, ਉਹਦਾ ਪਤੀ ਜੋ ਵਿਸ਼ਨੂੰ ਹੈ, ਉਹ ਵਿਸ਼ਨੂੰ ਕ੍ਰਿਸ਼ਨ ਰੂਪ ਹੈ।
और विष्णु रूप कृष्ण जी ने हरी हरी चुंजी फड़ के उखाड़ के फाड़ के सट दिती है। सिंध सुता पत ने उखारी उखाड़ डारी चोच बाकी। सिंध न समुद्र दा सुता न लड़की दा, समुद्रों विच निकली ना लक्ष्मी। उस 14 रतन निकले सी उहदे विचों एक लक्ष्मी भी निकली सी, इस करके समुद्र दी पुसरी कहा। ਤੇ ਉਹ ਲਕਸ਼ਮੀ ਦਾ ਪਤੀ ਕੌਣ ਹੈ? ਪਤ ਕੌਣ ਹੈ? ਵਿਸ਼ਨੂੰ। ਇਸ ਕਰਕੇ ਸਿੰਧ ਸਿਧਾਰਥ ਵਿਸ਼ਨੂੰ ਬਣ ਗਿਆ ਹੈ। ਕਹਿੰਦੇ ਵਿਸ਼ਨੂੰ ਭਗਵਾਨ ਦਾ ਸਰੂਪ ਕੌਣ ਹੈ? ਕ੍ਰਿਸ਼ਨ। ਇਹ ਬਸ ਇਸ ਤਰ੍ਹਾਂ ਦੀਆਂ ਅੱਗੇ ਆ ਸ਼ਸਤਰ ਮਾਲਾ ਵਿੱਚ ਬਹੁਤ ਦਿਸ਼ਟਕੂਟਾਂ ਜੀਆਂ ਆਉਣਗੀਆਂ। ਉਹਨਾਂ ਨੇ ਕਹਿੰਦੇ ਵਿਸ਼ਨੂੰ ਭਗਵਾਨ ਦਾ ਰੂਪ ਜੋ ਕ੍ਰਿਸ਼ਨ ਹੈ, ਉਹਨਾਂ ਨੇ ਝੰਜਰੀ ਫੜ ਕੇ ਉਹਨਾਂ ਦੀ ਪਾੜ ਸੁੱਟੀ ਹੈ। ਬਲੀ ਮਾਰ ਡਾਰਿਓ ਮਹਾਬਲੀ ਨਾਮ ਜਾਸ ਕੋ। ਬਲੀ ਦੈਤ ਨੂੰ ਮਾਰ ਸੁੱਟਿਆ ਹੈ ਜਿਸ ਕ੍ਰਿਸ਼ਨ ਦਾ ਭਗਵਾਨ ਦਾ ਨਾਮ ਹੀ ਕਹਿੰਦੇ ਮਹਾਬਲੀ ਹੈ। ਭੂਮ ਗਿਰ ਪਰਿਓ ਹੈ ਦੁਟੂਕ ਮਹਾ ਮੁਖ ਵਾਕੋ। ਧਰਤੀ ਤੇ ਟੁਕੜੇ ਟੁਕੜੇ ਹੋ ਕੇ ਉਹ ਡਿੱਗ ਪਿਆ ਹੈ ਤੇ ਮੂੰਹ ਜਾ ਉਹਦਾ ਅੱਡਿਆ ਗਿਆ ਹੈ। ਤਾਂ ਕਿ ਸ਼ਬ ਕਹਿਬੇ ਕੋ ਭਇਓ ਮਨ ਦਾਸ ਕੋ। ਦਾਸ ਦਾ ਜਿਹੜਾ ਮਨ ਹੈ, ਮਹਾਰਾਜ ਕਹਿੰਦੇ ਸਾਡੇ ਵਾਹਿਗੁਰੂ ਦੇ ਦਾਸਾਂ ਦਾ ਜਿਹੜਾ ਮਨ ਉਹਦੀ ਸੁੰਦਰਤਾ ਕਹਿਣ ਵਾਸਤੇ ਉਹ ਤਿਆਰ ਹੋਇਆ ਹੈ। ਖੇਲ ਬੇਕੇ ਕਾਜ ਬਨ ਬੀਚ ਗਏ ਬਾਲਕ ਜੋ। ਜਿਵੇਂ ਜੰਗਲ ਦੇ ਵਿੱਚ ਖੇਲ ਕਰਨ ਵਾਸਤੇ ਬੱਚੇ ਚਲੇ ਜਾਣ। ਲੈ ਕੇ ਕਰ ਮੱਧ ਚੀਰ ਡਾਰਾਂ ਲਾਂਬੇ ਘਾਸ ਕੋ। ਜਿਵੇਂ ਹੱਥ ਵਿੱਚ ਲੰਮਾ ਲੰਮਾ ਜਾ ਕਾ ਕਹਿੰਦੇ ਚੀਰ ਚੀਰ ਕੇ ਉਹ ਬੱਚੇ ਸਿਰਦੇ ਹੁੰਦੇ ਨੇ ਖੇਲ ਜੀ ਕਰਕੇ, ਉਸ ਐਵੇਂ ਹੀ ਸਿੱਟੀ ਜਾਂਦੇ ਕ੍ਰੀੜਾ ਕਰਨ ਵਾਸਤੇ। ਜਾਂ ਕਹਿੰਦੇ ਉਹ ਬਕਾਸਤਰ ਦੈਂਤ ਨੂੰ ਚੀਰ ਕੇ ਪਾੜ ਕੇ ਬੱਚਿਆਂ ਦੇ ਘਾਹ ਵਾਂਗੂ ਕਹਿੰਦੇ ਸਿੱਟ ਦਿੱਤਾ ਹੈ। ਉਹ ਟੁਕੜੇ ਟੁਕੜੇ ਹੋ ਕੇ ਧਰਤੀ 'ਤੇ ਹੈ, ਮੂੰਹ ਜਿਹਾ ਅੱਡਿਆ ਪਿਆ। ਮਹਾਰਾਜ ਕਹਿੰਦੇ ਸਾਡੇ ਮਨ ਵਿੱਚ ਇਸ ਤਰ੍ਹਾਂ ਇਹਦਾ ਸਾਂਦੇ ਅਸੀਂ ਛਵੀ ਕਹਿਣ ਵਾਸਤੇ ਖਿਆਲ ਜਿਹਾ ਆਇਆ, ਤਿਆਰ ਹੋਏ ਖੇਲਣ ਦੇ ਵਿਵਾਸ ਤੇ। ਜਿਵੇਂ ਬੱਚੇ ਜੰਗਲ ਵਿੱਚ ਜਾ ਕੇ ਹੱਥਾਂ ਵਿੱਚ ਲੰਮਾ ਲੰਮਾ ਘਾਹ ਜਾ ਲੈ ਕੇ ਉਹਨੂੰ ਚੀਰਦੇ ਹੁੰਦੇ ਪਾੜਦੇ ਹੁੰਦੇ ਹੈ, ਜਾਂ ਉਹਨੂੰ ਪਾੜ ਕੇ ਸਿੱਟ ਦਿੱਤਾ ਹੈ। ਇਤੀ ਬਕਾਸਰ ਦੈਂਤ ਭਲਾ ਹੈ, ਇਤੀ ਹੋਇਆ ਬਕਾਸਰ ਦੈਂਤ ਦਾ ਜਿਵੇਂ ਮਾਰਨਾ ਨੂੰ ਮਾਰਿਆ ਸੀ ਉਹ ਪ੍ਰਸੰਗ, ਅਤੇ ਇਤੀ ਹੋਇਆ ਸਮਾਪਤ ਹੋਇਆ। ਜਾਂ ਇਹਦਾ ਅਰਥ ਇਸ ਤਰ੍ਹਾਂ ਬਕਾਕਰ ਦੈਂਤ ਨੂੰ ਭਗਵਾਨ ਜੀ ਨੇ ਵਧਾ ਕੇ ਮਾਰਨਾ ਕੀਤਾ ਸੀ। ਹੋਏ ਪ੍ਰਸੰਗ ਇੱਥੇ ਪੂਰਾ ਹੋ ਗਿਆ ਹੈ। ਇਸ ਤੋਂ ਅੱਗੇ ਜਿਵੇਂ ਪ੍ਰਸੰਗ ਆਏਗਾ ਆਪਾਂ ਕੱਲ੍ਹ ਦੇ ਦੀਵਾਨ ਵਿੱਚ ਪੜ੍ਹਾ ਸੁਣਾਂਗੇ। ਹੁਣ ਇੱਥੇ ਸਮਾਪਤੀ ਹੈ ਜੀ। ਭੂਮ ਗਿਰ ਪਰਿਓ ਹੈ ਦੋ ਟੂਕ ਮਹਾ ਮੁਖ ਵਾਕੋ। ਤਾਂ ਕਿ ਸ਼ਬ ਕਹਿਬੇ ਕੋ ਭਇਓ ਮਨ ਦਾਸ ਕੋ। ਖੇਲ ਬੇ ਕੇ ਕਾਜ ਬਨ ਬੀਚ ਗਏ ਬਾਲਕ ਜੋ। ਲੈ ਕੇ ਕਰ ਮੱਧ ਚੀਰ ਡਾਰੈ ਲਾਂਬੇ ਘਾਸ ਕੋ। ਇਤ ਬਕਾਸੁਰ ਦੈਤ ਬਧ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਅਚਿਉਤ ਹੇ ਪਰਬ੍ਰਹਮ ਅਵਿਨਾਸ਼ੀ ਅਗਨਾਸ, ਹੇ ਪੂਰਨ ਹੇ ਸਰਵਮੈ ਦੁਖ ਭੰਜਨ ਗੁਣ ਤਾਸ, ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾਂ ਕੇ ਸਦਾ ਭਵੇ, ਹੇ ਅਪਰੰਪਰ ਹਰ ਹਰੇ ਹੈ ਪੀ ਹੋਵਨ ਆਰ। ਸੰਤਾਂ ਕੈ ਸਦਾ ਸੰਗ
ठाकर हां दास मैं निर्गुण गुण नहीं को नानक दी जय नाम दान रखो ही है परो आए प्रभु शरणांगति कृपा निज दयाल एक ही अखर हर मन वसत नानक होत निहाल वाहिगुरु नाम जहाज है चढ़े सो तरे पार जो सरदा कर सेवंदे गुरु पार उतारन हार जो सरदा कर सेवंदे